ਸਟੂਡੈਂਟਸ ਮੇਰਾ ਨਾਮ ਹੈ ਕਰਨ ਸਿਡਾਨਾ ਐਂਡ ਵੈਲਕਮ ਟੂ ਸਿਡਾਨਾ ਸਪੈਸ਼ਲ ਕਲਾਸਿਸ। ਅੱਜ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਜੀ ਨੈਕਸਟ ਟੌਪਿਕ ਰੈਜ਼ਿਸਟੈਂਸ ਇਨ ਪੈਰਲਲ ਕੰਬੀਨੇਸ਼ਨ। ਲਾਸਟ ਲੈਕਚਰ ਦੇ ਵਿੱਚ ਆਪਾਂ ਕਿਤੇ ਸੀ ਰੈਜ਼ਿਸਟੈਂਸ ਇਨ ਸੀਰੀਜ਼ ਕੰਬੀਨੇਸ਼ਨ ਐਂਡ ਆਈ ਹੋਪ ਤੁਸੀਂ ਆਹ ਵਾਲਾ ਲੈਕਚਰ ਦੇਖ ਲਿਆ ਹੋਣਾ। ਇਸ ਲੈਕਚਰ ਦੇ ਵਿੱਚ ਆਪਾਂ ਇੱਕ ਕਰਾਂਗੇ ਡੈਰੀਵੇਸ਼ਨ, ਦੋ ਛੋਟੇ ਜਿਹੇ ਨਿਊਮੈਰੀਕਲ ਐਂਡ ਵੀ ਹੈਵ ਟੂ ਡਿਫਾਈਨ, ਵੀ ਹੈਵ ਟੂ ਡਿਫਰੈਂਸ਼ੀਏਟ ਬਿਟਵੀਨ ਦ ਕੰਬੀਨੇਸ਼ਨ ਇਨ ਸੀਰੀਜ਼ ਐਂਡ ਪੈਰਲਲ। ਠੀਕ ਹੈ, ਜੋ ਸੀਰੀਜ਼ ਤੇ ਪੈਰਲਲ ਕੰਬੀਨੇਸ਼ਨ ਕਰਾਂਗੇ ਉਹਦਾ ਫਾਇਦਾ ਕੀ ਹੈ ਤੇ ਉਹਦੇ ਨੁਕਸਾਨ ਕੀ ਹੈ, ਆਹ ਚੀਜ਼ ਅੱਜ ਆਪਾਂ ਸਮਝਣੀ ਹੈ ਤੇ ਇੱਕ ਡੈਰੀਵੇਸ਼ਨ ਕਰਾਂਗੇ, ਇੱਕ ਫਾਰਮੂਲਾ ਕਰਾਂਗੇ। ਲਾਸਟ ਲੈਕਚਰ ਦੇ ਵਿੱਚ ਆਪਾਂ ਇੱਕ ਫਾਰਮੂਲਾ ਡਿਰਾਈਵ ਕੀਤਾ ਸੀ ਦੈਟ ਆਰ ਐਸ ਇਜ ਇਕੁਅਲ ਟੂ ਆਰ ਵਨ ਪਲੱਸ ਆਰ ਟੂ ਪਲੱਸ ਆਰ ਥ੍ਰੀ ਪਲੱਸ ਅਪ ਟੂ ਸੋਮਨ। ਠੀਕ ਹੈ, ਪਲੱਸ ਅਪ ਟੂ ਸੋਮਨ ਦਾ ਮਤਲਬ ਕਿ ਜਿੰਨੇ ਵੀ ਰਜਿਸਟਰ ਹੋਣਗੇ ਜਿੰਨੇ ਮਰਜ਼ੀ, ਆਪਾਂ ਕੱਲ ਤਿੰਨਾਂ ਦਾ ਕੀਤਾ ਸੀ ਇਸ ਕਰਕੇ ਆਰ ਵਨ ਪਲੱਸ ਆਰ ਟੂ ਪਲੱਸ ਆਰ ਥ੍ਰੀ ਟੋਟਲ ਰਜਿਸਟੈਂਸ ਇਨ ਸੀਰੀਜ਼ ਕੰਬੀਨੇਸ਼ਨ ਦਾ ਇੱਕ ਫਾਰਮੂਲਾ ਡਿਫਾਈਨ ਕੀਤਾ ਸੀ, ਡਿਰਾਈਵ ਕੀਤਾ ਸੀ ਕੱਲ। ਠੀਕ ਹੈ, ਇਹ ਤੁਹਾਨੂੰ ਯਾਦ ਹੀ ਹੋਏਗਾ। ਕਰਨਾ ਕੀ ਹੁੰਦਾ, ਬਸ ਸੀਰੀਜ਼ ਦੇ ਵਿੱਚ ਜਿੰਨੇ ਵੀ ਰਜਿਸਟਰ ਦਿੱਤੇ ਹੋਣਗੇ ਵੀ ਹੈਵ ਟੂ ਡਾਇਰੈਕਟਲੀ ਐਡ ਦੈਮ, ਵੀ ਵਿਲ ਗੈਟ ਦ ਆਨਸਰ। ਸੋ ਅੱਜ ਆਪਾਂ ਕਰਦੇ ਹਾਂ ਜੀ ਨੈਕਸਟ ਟੌਪਿਕ ਆਪਣਾ, ਤੋਂ ਪਲੀਜ਼ ਕਾਪੀ ਤੇ ਪੈਨ ਕੱਢੋ, ਹੈਡਫੋਨ ਲਗਾਓ ਤੇ ਬਾਕੀ ਇਧਰ ਉਧਰ ਦੀਆਂ ਡਿਸਟਰੈਕਸ਼ਨ ਨੂੰ ਅਵੋਇਡ ਕਰਦੇ ਹੋਏ ਲੈਟਸ ਗੈਟ ਸਟਾਰਟਡ ਆਰ ਨੈਕਸਟ ਟੌਪਿਕ ਰੈਜ਼ਿਸਟੈਂਸ ਇਨ ਪੈਰਲਲ ਕੰਬੀਨੇਸ਼ਨ। ਰੈਜ਼ਿਸਟੈਂਸ ਇਨ ਪੈਰਲਲ ਕੰਬੀਨੇਸ਼ਨ, ਤੇ ਪੈਰਲਲ ਕੰਬੀਨੇਸ਼ਨ ਕੱਲ ਮੈਂ ਤੁਹਾਨੂੰ ਦੱਸਿਆ ਸੀ ਜਦੋਂ ਇੱਕ ਰੈਜ਼ਿਸਟਰ ਤੋਂ ਉੱਤੇ ਇੱਕ ਰੈਜ਼ਿਸਟਰ ਲਗਾਇਆ ਜਾਵੇ। ਠੀਕ ਹੈ, ਉਹਨੂੰ ਕਹਿੰਦੇ ਜੀ ਪੈਰਲਲ ਕੰਬੀਨੇਸ਼ਨ। ਹੁਣ ਇੱਕ ਆਪਾਂ ਪਹਿਲਾਂ ਕੀ ਬਣਾਇਆ ਸੀ, ਕੱਲ ਡਾਇਗ੍ਰਾਮ ਸਰਕਿਟ ਡਾਇਗ੍ਰਾਮ ਬਣਾਇਆ ਸੀ। ਸਿਮਿਲਰਲੀ ਵੀ ਵਿਲ ਟੂਡੇ ਵਨ ਮੇਕ ਅ ਸਰਕਿਟ ਡਾਇਗ੍ਰਾਮ। ਠੀਕ ਹੈ ਜੀ, ਦੇਖੋ ਪਹਿਲਾਂ ਆਪਾਂ ਇੱਕ ਰੈਜ਼ਿਸਟਰ ਲਗਾਉਂਦੇ ਹਾਂ। ਠੀਕ ਹੈ, ਇੱਕ ਲਗਾਤਾ ਜੀ, ਓਕੇ। ਹੁਣ ਦੂਜਾ ਲਾਉਂਦੇ ਹਾਂ ਆਪਾਂ, ਠੀਕ ਹੈ। ਹੁਣ ਤੀਸਰਾ ਲਗਾ ਦਿੰਦੇ ਹਾਂ, ਥਰਡ ਲਗਾਤਾ, ਓਕੇ ਜੀ। ਠੀਕ ਹੈ, ਇੱਦਾਂ ਦੀ ਕੁਛ ਸਰਕਿਟ ਡਾਇਗ੍ਰਾਮ ਬਣਾਉਣੀ ਹੈ। ਆਰ ਵਨ ਆਰ ਟੂ ਆਰ ਥ੍ਰੀ ਤਿੰਨ ਰਜਿਸਟਰ ਲਗਾਏ ਆਪਾਂ ਪੈਰਲਲ ਕੰਬੀਨੇਸ਼ਨ ਦੇ ਵਿੱਚ। ਇਸ ਪੁਆਇੰਟ ਨੂੰ ਮੈਂ ਨਾਮ ਦਿੰਦਾ ਏ, ਇਸ ਪੁਆਇੰਟ ਨੂੰ ਮੈਂ ਨਾਮ ਦਿੰਦਾ ਜੀ ਬੀ। ਠੀਕ ਹੈ, ਹੁਣ ਕੀ ਕਰਦਾ ਮੈਂ ਇਹਨਾਂ ਨੂੰ ਕਨੈਕਟ ਕਰਦਾ ਵਿਦ ਦ ਵਾਇਰਸ। ਠੀਕ ਹੈ, ਹੁਣ ਵਾਇਰਸ ਦੇ ਨਾਲ ਆਪਾਂ ਕਨੈਕਟ ਕਰਦੇ ਹਾਂ ਤੇ ਵਾਇਰ ਦੇ ਵਿੱਚ ਆਪਾਂ ਕੀ ਚੀਜ਼ ਲਗਾਉਂਦੇ ਹਾਂ, ਵਿਚ ਵਿਲ ਕ੍ਰੀਏਟ ਐਨਰਜੀ, ਵਿਚ ਵਿਲ ਕ੍ਰੀਏਟ ਅ ਪੋਟੈਂਸ਼ੀਅਲ ਡਿਫਰੈਂਸ। ਕੀ ਕਰਦੇ ਜੀ, ਬੈਟਰੀ ਲਗਾਉਂਦੇ ਹਾਂ, ਇਟ ਵਿਲ ਪ੍ਰੋਵਾਈਡ ਕਰੰਟ ਐਂਡ ਇਟ ਵਿਲ ਕ੍ਰੀਏਟ ਦ ਪੋਟੈਂਸ਼ੀਅਲ ਡਿਫਰੈਂਸ। ਠੀਕ ਹੈ, ਵੱਡੀ ਡੰਡੀ ਪੋਜ਼ਿਟਿਵ ਚਾਰਜ, ਛੋਟੀ ਹੋ ਗਈ ਆਪਣੀ ਨੈਗੇਟਿਵ ਚਾਰਜ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਲਗਾਉਂਦੇ ਹਾਂ ਇੱਕ ਕੀ। ਠੀਕ ਹੈ, ਕੀ ਦਾ ਮਤਲਬ ਕੀ ਹੁੰਦਾ ਜੀ, ਸਵਿਚ ਦੱਸਿਆ ਹੋਇਆ ਬਹੁਤ ਵਾਰੀ, ਸਵਿਚ, ਓਕੇ। ਉਸ ਤੋਂ ਬਾਅਦ ਇਸ ਨੂੰ ਸਰਕਿਟ ਡਾਇਗ੍ਰਾਮ ਨੂੰ ਆਪਾਂ ਕੰਪਲੀਟ ਕਰਦੇ ਹਾਂ, ਇੱਥੇ ਲਗਾਉਂਦੇ ਹਾਂ ਆਪਾਂ ਐਮੀਟਰ ਦੇ। ਐਮੀਟਰ ਤੁਹਾਨੂੰ ਯਾਦ ਹੋਵੇ ਕੀ ਕੰਮ ਕਰਦਾ ਜੀ, ਐਮੀਟਰ ਕੀ ਕੰਮ ਕਰਦਾ, ਇਟ ਵਿਲ ਮੈਜਰ ਦ ਅਮਾਊਂਟ ਆਫ ਕਰੰਟ, ਓਕੇ। ਹੁਣ ਲਾਸਟ ਤੇ ਕੀ ਰਹਿ ਗਿਆ, ਇੱਕ ਵੋਲਟਮੀਟਰ, ਹਨਾ। ਹੁਣ ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਪੈਰਲਲ ਕੰਬੀਨੇਸ਼ਨ ਦੇ ਵਿੱਚ ਜੋ ਪੋਟੈਂਸ਼ੀਅਲ ਡਿਫਰੈਂਸ ਹੋਏਗਾ ਉਹ ਸੇਮ ਹੋਊਗਾ। ਦੇਖੋ ਪੋਟੈਂਸ਼ੀਅਲ ਡਿਫਰੈਂਸ ਕੀ ਹੋਊਗਾ, ਸੇਮ ਹੋਊਗਾ। ਗੱਲ ਸਮਝ ਲੱਗੀ, ਪੋਟੈਂਸ਼ੀਅਲ ਡਿਫਰੈਂਸ ਸੇਮ। ਲਾਸਟ ਜਿਹੜਾ ਆਪਾਂ ਟੌਪਿਕ ਕੀਤਾ ਸੀ ਉਹਦੇ ਵਿੱਚ ਕੀ ਚੀਜ਼ ਸੇਮ ਰਹਿੰਦੀ ਸੀ, ਉਹਦੇ ਵਿੱਚ ਪੋਟੈਂਸ਼ੀਅਲ ਡਿਫਰੈਂਸ ਡਿਫਰੈਂਟ ਸੀ ਤੇ ਕਰੰਟ ਸੇਮ ਸੀ। ਬਟ ਇਨ ਦਿਸ ਪੈਰਲਲ ਕੰਬੀਨੇਸ਼ਨ, ਇਹ ਚੀਜ਼ ਨੋਟ ਡਾਊਨ ਕਰ ਲਓ ਇਸ ਸਰਕਿਟ ਡਾਇਗ੍ਰਾਮ ਦੇ ਨੀਚੇ ਕਿ ਇਨ ਪੈਰਲਲ ਕੰਬੀਨੇਸ਼ਨ ਕਿਹੜੀ ਚੀਜ਼ ਸੇਮ ਰਹਿੰਦੀ ਹੈ ਤੇ ਕਿਹੜੀ ਚੀਜ਼ ਡਿਫਰੈਂਟ ਰਹਿੰਦੀ ਹੈ। ਦ ਪੋਟੈਂਸ਼ੀਅਲ ਡਿਫਰੈਂਸ ਰਿਮੇਨਸ ਸੇਮ, ਪੋਟੈਂਸ਼ੀਅਲ ਡਿਫਰੈਂਸ ਕੀ ਰਹਿੰਦਾ, ਸੇਮ, ਬਟ ਕਰੰਟ ਵਿਲ ਬੀ ਡਿਫਰੈਂਟ, ਦ ਕਰੰਟ ਵਿਲ ਬੀ ਡਿਫਰੈਂਟ ਇਨ ਈਚ ਰਜਿਸਟਰ। ਵੀ ਜਿੰਨੇ ਵੀ ਆਪਾਂ ਰਜਿਸਟਰ ਲਗਾਏ ਹੋਣਗੇ ਉਹਨਾਂ ਦੇ ਵਿੱਚ ਜਿਹੜੀ ਕਰੰਟ ਦੀ ਵੈਲਿਊ ਹੈ ਉਹ ਕੀ ਰਹੇਗੀ, ਡਿਫਰੈਂਟ ਹੋਊਗੀ। ਦੇਖੋ ਕਿੱਦਾਂ, ਆ ਆਪਣੀ ਬੈਟਰੀ ਹੈ, ਇਹਨੇ ਕਰੰਟ ਪ੍ਰੋਵਾਈਡ ਕਰਨਾ ਜਦੋਂ ਆਪਾਂ ਸਵਿਚ ਨੂੰ ਕਰਤਾ ਔਨ। ਸਪੋਜ਼ ਕਰਦੇ ਹਾਂ ਆਪਾਂ ਕਿ ਟੋਟਲ ਅਮਾਊਂਟ ਆਫ ਕਰੰਟ ਆਈ ਹੈ, ਪਹਿਲਾਂ ਇਹਨੂੰ ਸਿਨੈਰੀਓ ਸਮਝ ਲਓ, ਉਸ ਤੋਂ ਬਾਅਦ ਆਪਾਂ ਥਿਊਰੀ ਵਗੈਰਾ ਲਿਖਾਂਗੇ। ਦੇਖੋ ਪੋਜ਼ਿਟਿਵ ਚਾਰਜ ਹੈ ਜਿਹੜਾ, ਉਸਨੇ ਕੀ ਕਰਨਾ, ਪ੍ਰੋਵਾਈਡ ਕਰਨਾ ਕਰੰਟ। ਯਾਦ ਹੈ ਨਾ, ਪੋਜ਼ਿਟਿਵ ਟੂ ਨੈਗੇਟਿਵ ਕਰੰਟ ਫਲੋ ਕਰਦਾ, ਕਨਵੈਂਸ਼ਨਲ ਕਰੰਟ, ਹਾਂ ਹੋਈ, ਓਕੇ। ਹੁਣ ਆਈ ਹੈ ਜਿਹੜਾ ਕੀ ਹੈ, ਇਟ ਇਜ਼ ਅ ਟੋਟਲ ਅਮਾਊਂਟ ਆਫ ਕਰੰਟ ਵਿਚ ਵਿਲ ਗਿਵਨ ਬਾਏ ਦਿਸ ਬੈਟਰੀ। ਠੀਕ ਹੈ, ਜਿੰਨਾ ਪੋਟੈਂਸ਼ੀਅਲ ਡਿਫਰੈਂਸ
जिनका पोटेंशियल डिफरेंस है जी वी, ठीक है। हम इस करंट गया जी, करंट तुरंत इस ए पॉइंट तक जो अपना करंट पहुंच चुके हैं, ओके। द करंट हैज रीच्ड अप टू दिस पॉइंट ए। नाउ द करंट हैज थ्री डिफरेंट पाथ। जे तुसी ध्यान नाल देखोगे ता करंट कोले हुण टोटल डिफरेंट पाथ किन्ने, एक दो तीन ते चौथा आ रहा वोल्ट मीटर वाला। वोल्ट मीटर दे विचों कदी करंट नहीं पास करता, मैं तुहानूं पहला भी दस्सिया होया। वोल्ट मीटर सिर्फ ਆਪਾਂ ਨੂੰ ਕੀ ਦੱਸੇਗਾ, ਅਮਾਊਂਟ ਆਫ ਪੋਟੈਂਸ਼ੀਅਲ ਡਿਫਰੈਂਸ ਅਕ੍ਰੋਸ ਦਾ ਕਨੈਕਟਰ, ਮਤਲਬ ਆ ਜਿਹੜਾ ਕਨੈਕਟਰ ਹੈ ਇਹਨਾਂ ਦੇ ਵਿਚਾਲੇ ਪੋਟੈਂਸ਼ੀਅਲ ਡਿਫਰੈਂਸ ਕਿੰਨਾ ਹੈ, ਉਹ ਆਪਾਂ ਨੂੰ ਕੀ ਦੱਸੂਗਾ, ਇਹ ਵੋਲਟ ਮੀਟਰ। ਇਹਦੇ ਵਿੱਚੋਂ ਕਰੰਟ ਨਹੀਂ ਜਾਂਦਾ, ਐਂਡ ਵੋਲਟ ਮੀਟਰ ਹੈਜ਼ ਹਾਈਐਸਟ ਰੈਜ਼ਿਸਟੈਂਸ। ਇਹਦੀ ਰੈਜ਼ਿਸਟੈਂਸ ਬਹੁਤ ਬਹੁਤ ਕੀ ਹੁੰਦੀ ਹੈ, ਜ਼ਿਆਦਾ। ਇਹਦਾ ਮਤਲਬ ਕਿ ਇਹਦੇ ਰੁਕਾਵਟਾਂ ਬਹੁਤ ਜ਼ਿਆਦਾ ਪੈ ਰਹੀਆਂ। ਤੋ ਇਸ ਕੇਸ ਦੇ ਵਿੱਚ ਵੋਲਟ ਮੀਟਰ ਦੇ ਵਿੱਚੋਂ ਜਿਹੜਾ ਆਪਣਾ ਕਰੰਟ ਨਹੀਂ ਟੱਪਣਾ, ਵੋਲਟ ਮੀਟਰ ਚੋਂ ਤਾਂ ਕਰੰਟ ਟੱਪਣਾ ਹੀ ਨਹੀਂ, ਫਾਟਕ ਵੱਡਾ ਲੱਗਿਆ ਹੋਇਆ ਇੱਥੇ, ਠੀਕ ਹੈ। ਹੁਣ ਦੇਖੋ ਤਾਂ ਰਜਿਸਟਰ ਆਪਣੇ ਕੋਲ ਤਿੰਨ, ਰਜਿਸਟਰ ਦਾ ਮਤਲਬ ਕੀ ਹੁੰਦਾ ਜੀ, ਡਿਵਾਈਸ। ਇੱਥੇ ਰਜਿਸਟਰ ਦਾ ਮਤਲਬ ਕੀ ਹੈ, ਡਿਵਾਈਸ ਜਿਹਦੇ ਵਿੱਚੋਂ ਕਰੰਟ ਫਲੋ ਕਰਨਾ, ਠੀਕ ਹੈ। ਹੁਣ ਦੇਖੋ ਇਹ ਤਿੰਨ ਰਸਤੇ ਹੈ, ਹੁਣ ਕਰੰਟ ਨੂੰ ਕੀ ਪਤਾ ਵੀ ਕਿੱਧਰ ਜਾਣਾ ਹੈ। ਸੋ ਦਾ ਕਰੰਟ ਵਿਲ ਸਪਲਿਟ ਅਪ ਇੰਟੂ ਥ੍ਰੀ ਡਿਫਰੈਂਟ ਪਾਰਟਸ, ਠੀਕ ਹੈ ਜੀ। ਇਕੁਅਲ ਪਾਰਟ ਨਹੀਂ ਗਈ ਜਾਂਦਾ, ਡਿਫਰੈਂਟ ਪਾਰਟ ਗਈ ਨਾ, ਕਿਉਂਕਿ ਅਮਾਊਂਟ ਆਫ ਰਜਿਸਟੈਂਸ ਦੀਜ਼ ਥ੍ਰੀ ਆਰ ਡਿਫਰੈਂਟ, ਕਿਉਂਕਿ ਆਰ ਵਨ ਆਰ ਟੂ ਆਰ ਥ੍ਰੀ ਕੀ ਹੈ, ਤਿੰਨ ਡਿਫਰੈਂਟ ਰਜਿਸਟਰ ਹੈ ਜਿਨ੍ਹਾਂ ਦੀ ਰਜਿਸਟੈਂਸ ਦੀ ਵੈਲਿਊ ਕੀ ਹੈ, ਡਿਫਰੈਂਟ ਹੈ। ਰੁਕਾਵਟਾਂ ਜਿਹੜੀਆਂ ਇੱਥੇ ਆਉਣਗੀਆਂ ਕਰੰਟ ਨੂੰ, ਉਹ ਡਿਫਰੈਂਟ ਹੈ, ਇਸ ਕਰਕੇ ਉਸਦੇ ਅਕੋਰਡਿੰਗ ਕਰੰਟ ਆਪਣੇ ਆਪ ਨੂੰ ਸਪਲਿਟ ਕਰ ਲੈਂਦਾ, ਠੀਕ ਹੈ। ਤਾਂ ਕਰੰਟ ਕੀ ਕਰੂਗਾ, ਆਪਣੇ ਆਪ ਨੂੰ ਸਪਲਿਟ ਕਰ ਲੂਗਾ ਇਨ ਥ੍ਰੀ ਪਾਰਟਸ, ਆਈ ਵਨ ਆਈ ਟੂ ਐਂਡ ਆਈ ਥ੍ਰੀ, ਠੀਕ ਹੈ। ਤੁਹਾਡੇ ਪਾਰਟ ਹੋਣਗੇ ਆਈ ਵਨ ਆਈ ਟੂ ਐਂਡ ਆਈ ਥ੍ਰੀ, ਠੀਕ ਹੈ। ਪਹਿਲਾਂ ਮੈਂ ਸਰਕਿਟ ਡਾਇਗਰਾਮ ਬਣਾਓ, ਠੀਕ ਹੈ। ਸਰਕਿਟ ਡਾਇਗਰਾਮ ਬਣਾਉਣ ਤੋਂ ਬਾਅਦ ਇਸਨੂੰ ਕੀ ਕਰਨਾ, ਤੁਸੀਂ ਬਾਕਸ ਦੇ ਵਿੱਚ ਲਿਖ ਦੇਣਾ ਐਜ਼ ਇਟ ਇਜ਼, ਜਿਵੇਂ ਆਪਾਂ ਕੱਲ ਲਿਖਿਆ ਸੀ, ਠੀਕ ਹੈ। ਇਨ ਪੈਰਲਲ ਕੰਬੀਨੇਸ਼ਨ ਦਾ ਪੋਟੈਂਸ਼ੀਅਲ ਡਿਫਰੈਂਸ ਰਿਮੇਨ ਸੇਮ ਬਟ ਦਾ ਕਰੰਟ ਵਿਲ ਬੀ ਡਿਫਰੈਂਟ, ਠੀਕ ਹੈ। ਇਹਦੇ ਉੱਤੇ ਸਟਾਰ ਪਾ ਕੇ ਲਿਖ ਲਓ ਜੀ ਸੀ ਟੀ ਐਮ, ਓਕੇ। ਇੱਥੋਂ ਤੱਕ ਪਹਿਲਾਂ ਤੁਸੀਂ ਨੋਟ ਡਾਊਨ ਕਰੋ, ਆਫਟਰ ਦੈਟ ਵਿਲ ਡਰਾਈਵ ਡਾਊਨ ਦਾ ਥਿਅਰੀ, ਠੀਕ ਹੈ। ਪਹਿਲਾਂ ਇਹਨੂੰ ਲਿਖੋ, ਨੋਟਬੁੱਕ ਤੇ ਨੋਟ ਡਾਊਨ ਕਰੋ, ਕੀਤਾ, ਓਕੇ ਜੀ। ਇਹਨੂੰ ਪੌਜ਼ ਕਰਕੇ ਨੋਟ ਡਾਊਨ ਕਰ ਲੈਣਾ ਸੀ। ਹੁਣ ਆਪਾਂ ਇਹਦੀ ਲਿਖਦੇ ਹਾਂ ਜੀ ਥਿਅਰੀ, ਠੀਕ ਹੈ। ਥਿਅਰੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਸੁਪੋਜ਼ ਕਰਦੇ ਹਾਂ, ਠੀਕ ਹੈ, ਜੋ ਜੋ ਆਪਾਂ ਸਰਕਿਟ ਦੇ ਵਿੱਚ ਲਿਖਿਆ, ਜੋ ਜੋ ਆਪਾਂ ਸਰਕਿਟ ਦੇ ਵਿੱਚ ਦਿਖਾਇਆ, ਉਹੀ ਆਪਾਂ ਲਿਖ ਲੈਂਦੇ ਕਿ ਸੁਪੋਜ਼ ਵੀ ਹੈਵ ਆਪਣੇ ਕੋਲੇ ਥ੍ਰੀ ਰਜਿਸਟਰ ਹੈ ਜੀ, ਥ੍ਰੀ ਰਜਿਸਟਰਸ ਆਰ ਵਨ ਆਰ ਟੂ ਐਂਡ ਆਰ ਥ੍ਰੀ, ਆਰ ਥ੍ਰੀ ਵਿਚ ਆਰ ਕਨੈਕਟਡ ਇਨ ਪੈਰਲਲ ਕੰਬੀਨੇਸ਼ਨ, ਵਿਚ ਆਰ ਕਨੈਕਟਡ ਇਨ ਪੈਰਲਲ ਕੰਬੀਨੇਸ਼ਨ ਐਜ ਸ਼ੋਨ ਇਨ ਡਾਇਗ੍ਰਾਮ, ਠੀਕ ਹੈ, ਐਜ ਸ਼ੋਨ ਇਨ ਡਾਇਗ੍ਰਾਮ, ਜਿਵੇਂ ਆਪਾਂ ਡਾਇਗ੍ਰਾਮ ਦੇ ਵਿੱਚ ਸ਼ੋ ਕੀਤਾ। ਨਾਓ ਹੁਣ ਦੇਖੋ ਧਿਆਨ ਨਾਲ, ਹੋਰ ਕੀ ਕੀਤਾ, ਇੱਕ ਬੈਟਰੀ ਲਗਾਈ ਹੈ ਜਿਸਨੇ ਪੋਟੈਂਸ਼ੀਅਲ ਡਿਫਰੈਂਸ ਵੀ ਕ੍ਰੀਏਟ ਕਰਨਾ ਤੇ ਕਰੰਟ ਦੀ ਵੈਲਿਊ ਪ੍ਰੋਵਾਈਡ ਕਰਨੀ ਹੈ, ਤੇ ਕਰੰਟ ਕੀ ਹੈ, ਤਿੰਨ ਡਿਫਰੈਂਟ ਪਾਥ ਹੈ, ਠੀਕ ਹੈ। ਹੁਣ ਪੈਰਲਲ ਕੰਬੀਨੇਸ਼ਨ ਦੇ ਵਿੱਚ ਕੀ ਕਰਾਂਗੇ, ਨਾਓ ਬੈਟਰੀ, ਜਿਹੜੀ ਬੈਟਰੀ ਹੈ, ਬੈਟਰੀ ਪ੍ਰੋਵਾਈਡ ਪੋਟੈਂਸ਼ੀਅਲ ਡਿਫਰੈਂਸ, ਪੋਟੈਂਸ਼ੀਅਲ ਡਿਫਰੈਂਸ ਵੀ ਐਂਡ ਕਰੰਟ, ਐਂਡ ਕਰੰਟ ਆਏ, ਠੀਕ ਹੈ, ਪੋਟੈਂਸ਼ੀਅਲ ਡਿਫਰੈਂਸ ਵੀ ਐਂਡ ਕਰੰਟ ਆਏ। ਨਾਓ ਇਸ ਤੋਂ ਬਾਅਦ ਕੀ ਹੋਇਆ, ਦ ਕਰੰਟ ਵਿਲ ਗੋਜ਼ ਇਨਟੂ ਥ੍ਰੀ ਡਿਫਰੈਂਟ ਰਜਿਸਟਰ, ਤਿੰਨ ਡਿਫਰੈਂਟ ਰਜਿਸਟਰ ਦੇ ਵਿੱਚ ਜਾਊਗਾ, ਠੀਕ ਹੈ, ਦੇਖ ਲਓ। ਨਾਓ ਦ ਕਰੰਟ ਵਿਲ ਸਪਲਿਟ ਇਨਟੂ ਥ੍ਰੀ ਪਾਰਟਸ, ਕਰੰਟ ਵਿਲ ਸਪਲਿਟ ਇਨਟੂ ਥ੍ਰੀ ਪਾਰਟਸ, ਆਈ ਵਨ ਕਿੱਧਰ ਜਾਊਗਾ, ਆਈ ਵਨ ਇਨ ਰਜਿਸਟਰ ਆਰ ਵਨ, ਆਈ ਟੂ ਇਨ ਰਜਿਸਟਰ ਆਰ ਟੂ, ਐਂਡ ਆਈ ਥ੍ਰੀ ਇਨ ਰਜਿਸਟਰ ਆਰ ਥ੍ਰੀ, ਠੀਕ ਹੈ। ਕੀ ਹੋਇਆ ਦੇਖੋ ਧਿਆਨ ਨਾਲ, ਆਈ ਵਨ ਜਿਹੜਾ ਰਜਿਸਟਰ ਹੈ, ਸੋਰੀ ਆਈ ਵਨ ਜਿਹੜਾ ਕਰੰਟ ਹੈ ਉਹ ਕਿੱਧਰ ਜਾਊਗਾ, ਰਜਿਸਟਰ ਆਰ ਵਨ ਦੇ ਵਿੱਚ, ਆਈ ਟੂ ਅਮਾਊਂਟ ਆਫ ਕਰੰਟ ਵਿਲ ਗੋ ਇਨ ਟੂ ਰਜਿਸਟਰ ਆਰ ਟੂ, ਐਂਡ ਆਈ ਥ੍ਰੀ ਅਮਾਊਂਟ ਆਫ ਕਰੰਟ ਵਿਲ ਗੋ ਇਨ ਟੂ ਰਜਿਸਟਰ ਆਰ ਥ੍ਰੀ, ਠੀਕ ਹੈ। ਪਹਿਲਾਂ ਇੱਥੋਂ ਤੱਕ ਤੁਸੀਂ ਨੋਟ ਡਾਊਨ ਕਰੋ ਜੀ, ਠੀਕ ਹੈ, ਵੀਡੀਓ ਨੂੰ ਪੌਜ਼ ਕਰੋ ਤੇ ਇੱਥੋਂ ਤੱਕ ਤੁਸੀਂ ਨੋਟ ਡਾਊਨ ਕਰੋ, ਇਹਨੂੰ ਕੀਤਾ, ਠੀਕ ਹੈ, ਓਕੇ ਜੀ। ਇਸ ਤੋਂ ਬਾਅਦ ਦੇਖੋ ਕੀ ਲਿਖੋਗੇ, ਨਾਓ ਆਈ ਵਨ ਇਜ਼ ਇਕੁਅਲ ਟੂ ਆਈ, ਟੋਟਲ ਵੈਲਿਊ ਆਫ ਜਿਹੜੀ ਕਰੰਟ ਹੈ ਉਹ ਕੀ ਹੈ, ਇਜ਼ ਇਕੁਅਲ ਟੂ ਆਈ ਵਨ ਪਲੱਸ ਆਈ ਟੂ ਪਲੱਸ ਆਈ ਥ੍ਰੀ,
ठीक है, आ हो गया अपनी इक्वेशन नंबर वन। इतों तक तुम नोट डाउन कर लो, ठीक है, इतों तक नोट डाउन कर लो, डन है, ओके। हम देखो हम किता की आप डेरीवेशन हम कर जा रहे हैं जी, ठीक है, थियोरी आप लिख चुके हैं, हम डेरीवेशन कर लेंगे। अगली क्वेश्चन लिखी ना, आई इज इक्वल टू आई वन प्लस आई टू प्लस आई थ्री, मैं इन उपर लिख देना जी, आई इज इक्वल टू आई वन प्लस आई टू प्लस आई थ्री। नाउ हम इस तू बाद अकॉर्डिंग टू ओहम्स लॉ, ओहम्स लॉ याद आएगा तुम्हें, v is equal to ir, very important result, ठीक है। Now Ohm's law के according v is equal to ir होता है, ये अपन को पता है, v is equal to ir ये अपन पता है, ठीक है। इन दिनों मैं थोड़ी जी scenario थोड़ा जा कुछ change कर रहा हूँ, इन्हें बच्चे मैं क्या करता हूँ, v by r equal to i कर देना, कोई दिक्कत, क्वेश्चन ही किता सिर्फ resistance की नू की था, r है जिधर, उसमें r मैं इधर ले आया, ठीक है, r मैं थोड़ा जा अगली साइड से ले आया, इन लेफ्ट हैंड साइड चुक ले, ठीक है। हम की करना, मैं v by r is equal to i हो गया, फॉर द रजिस्टर r1 उनका करंट कितना है, i1, r1 जेड़ा रजिस्टर है उनके विच करंट कितना जा रहा है, देखो i1, ठीक है, उनके विच पोटेंशियल कितना है, डिफरेंस पोटेंशियल डिफरेंस कितना v, सारे दे विच पोटेंशियल डिफरेंस कितना है, कैपिटल v, वही है, ठीक है। बस देखो ध्यान ना, v by r1 is equal to i1, ठीक है, एंड v by r2 is equal to i2, ठीक है, एंड v by r3 is equal to i3, ठीक है। कुछ नहीं किया आपने, सिर्फ वैल्यूज ही डिफाइन की थी, i1 i2 एंड i3 दिया, डन है जी। उसके बाद नाउ हम मेन स्टेटमेंट देखो, टोटल पोटेंशियल v is equal to ir, फिर फॉर्मूला ला लूंगा, टोटल पोटेंशियल इज इक्वल टू टोटल करंट मल्टीप्लाई बाय टोटल रेजिस्टेंस, इतों तक ठीक है, कोई दिक्कत नहीं, कोई चक्कर नहीं। पोटेंशियल टोटल आपा कितना लाया जी, V, क्योंकि बैटरी ने टोटल पोटेंशियल कितना प्रोवाइड करना है, कैपिटल V, टोटल करंट कितना जा रहा है इनके विचों, कैपिटल I, टोटल रेजिस्टेंस नु मैं लिख देना जी R ते उदे पैर दे विच लिख देना P, R P दा मतलब की है, इट इज अ टोटल रेजिस्टेंस इन पैरेलल कॉम्बिनेशन, ठीक है, टोटल रेजिस्टेंस इन पैरेलल कॉम्बिनेशन। हम बस ओमी v by rp is equal to i, ठीक है, आ होगी अपनी इक्वेशन नंबर 2, ठीक है, एनु देखो ध्यान ना, सो एनु कर देना पे इक्वेशन नंबर 2, एनु कर देना पे इक्वेशन नंबर 3, आ होगी अपनी इक्वेशन नंबर 1 जड़ी के पे पहले बनाई सी, आ होगी 1 और 2 और 3, इतो तक ठीक है। हम करना की अपन जिन्निया भी वैल्यूज है करंट दिया वो सारियां दी सारियां चाक के अपन इस फर्स्ट इक्वेशन के विच भर देनी है, ठीक है। तो इनके नीचे तुसी लाइन लिखो, पुटिंग वैल्यूज इन इक्वेशन नंबर 1, ठीक है, अगली लाइन तुसी लिखनी है पुटिंग वैल्यू इन इक्वेशन नंबर 1, ठीक है। हम मैं इरेज कर लगा, पहले इन नोट डाउन करो एज इट इज, एनो पहले नोट डाउन करो किता, ओके। हम देखो ध्यान ना, सारिया वैल्यूज नु मैं फर्स्ट इक्वेशन च भरूंगा, आई दी वैल्यू भरूंगा मैं इथे, ठीक है, ध्यान नाल देखना, ध्यान नाल देखना किवें दिखाइए तुहानू, किवें दिखाइए, औखा हो गया दिखाना, चलो फिर कोई गल नहीं, साइड ते एक करी लिख देना तुहाडी याद वास्ते, ठीक है। इस इक्वेशन दे विच वैल्यू भरनी सी i1 प्लस i2 प्लस i3, ठीक है, आपां हुणे हुणे वैल्यू डिफाइन कीती है, v by rp इज इक्वल टू i, v by r1 इक्वल टू i1, v by r2 इज इक्वल टू i2, v by r3 इज इक्वल टू i3, ठीक है। आह वालियां वैल्यूज आपां हुणे हुणे ले आ चुके हैं, ठीक है, एनु मैं इक्वेशन नंबर 3 दित्ता सी, एनु इक्वेशन नंबर 2 दित्ता सी, ते एनु इक्वेशन नंबर 1 दित्ता सी, ते आपां आ लिखी सी कि पुटिंग ऑल द वैल्यूज इन इक्वेशन नंबर 1, ठीक है। अपन इक्वेशन नंबर 1 दे विच देखो किवें वैल्यू फिल करने हैं, एदी देखो i इज इक्वल टू v बाय rp, v बाय rp इक्वल टू i वाला देखो कितना v बाय r1 प्लस v बाय r2 प्लस v बाय r3, सारी वैल्यू फिल हो गई, ओके। पर v बाय rp इज इक्वल टू, इनके विच कुछ कॉमन आ रहा है, देखो इनके विच कुछ कॉमन आ रहा है ना, कैपिटल v, कैपिटल v कॉमन कर देने, 1 बाय r1 प्लस 1 बाय r2 प्लस 1 बाय r3, ठीक है।
ਹੁਣ ਕੈਪੀਟਲ ਵੀ ਇੱਧਰ ਤੇ ਕੈਪੀਟਲ ਵੀ ਇੱਧਰ ਆ ਕੈਂਸਲ ਆਊਟ ਹੋ ਗਏ ਚਿੱਤ ਬਚਿਆ ਕੀ 1 ਬਾਈ ਆਰ ਪੀ ਇੱਥੇ ਮੇਰੇ ਵੀਰੋ ਧਿਆਨ ਨਾਲ ਵੇਖ ਲਓ 1 ਬਾਈ ਆਰ ਪੀ ਬਚਿਆ ਕਿਉਂਕਿ ਆਰ ਪੀ ਇਟ ਇਜ਼ ਇਨ ਨਿਊ ਡਿਨੋਮੀਨੇਟਰ ਡਿਨੋਮੀਨੇਟਰ ਚ ਹੋਗਾ ਇਸ ਕਰਕੇ 1 ਬਾਈ ਆਰ ਪੀ ਇਜ਼ ਇਕੁਅਲ ਟੂ 1 ਬਾਈ ਆਰ 1 ਪਲੱਸ 1 ਬਾਈ ਆਰ 2 ਪਲੱਸ 1 ਬਾਈ ਆਰ 3 ਆ ਆਪਣੇ ਕੋਲ ਡੈਰੀਵੇਸ਼ਨ ਹੋ ਚੁੱਕੀ ਹੈ ਜੀ ਆਪਣੇ ਕੋਲ ਫਾਰਮੂਲਾ ਆ ਚੁੱਕਿਆ ਟੋਟਲ ਰੈਜ਼ਿਸਟੈਂਸ ਇਨ ਪੈਰਲਲ ਕੰਬੀਨੇਸ਼ਨ ਠੀਕ ਹੈ ਟੋਟਲ ਰੈਜ਼ਿਸਟੈਂਸ ਇਨ ਪੈਰਲਲ ਕੰਬੀਨੇਸ਼ਨ ਦਾ ਆ ਆਪਣੇ ਕੋਲੇ ਇੱਕ ਫਾਰਮੂਲਾ ਆ ਗਿਆ ਇੱਥੋਂ ਤੱਕ ਤੁਸੀਂ ਨੋਟ ਡਾਊਨ ਕਰੋ ਇੱਥੋਂ ਤੱਕ ਸੀ ਆਪਣੀ ਡੈਰੀਵੇਸ਼ਨ ਮੇਨ ਕੰਟੈਂਟ ਹੈ ਜਿਹੜਾ ਹੁਣ ਇਸ ਤੋਂ ਬਾਅਦ ਚੱਲੂਗਾ ਠੀਕ ਹੈ ਪੇਪਰ ਦੇ ਵਿੱਚ 100 ਵਿੱਚੋਂ 99% ਚਾਂਸ ਹੈ ਕਿ ਡੈਰੀਵੇਸ਼ਨ ਨਹੀਂ ਆਣੀ 100 ਦੇ ਵਿੱਚ 99% ਚਾਂਸ ਹੈ ਕਿ ਡੈਰੀਵੇਸ਼ਨ ਨਹੀਂ ਆਣੀ 1% ਸ਼ਾਇਦ ਡੈਰੀਵੇਸ਼ਨ ਆ ਸਕਦੀ ਹੈ ਹੱਲੇ ਤੱਕ ਵੈਸੇ ਇੱਕ ਵਾਰੀ ਆਇਆ ਸਿਰਫ ਇੱਕ ਵਾਰੀ ਜਾਂ ਦੋ ਵਾਰੀ ਹਾਰਡਲੀ ਪੇਪਰ ਦੇ ਵਿੱਚ ਡੈਰੀਵੇਸ਼ਨ ਆਈ ਹੈ ਨਹੀਂ ਤਾਂ ਹਮੇਸ਼ਾ ਇਹਨਾਂ ਦੇ ਨਿਊਮੈਰੀਕਲ ਜਾਂ ਫਿਰ ਸਰਕਿਟ ਡਾਇਗ੍ਰਾਮ ਦੇ ਰਿਲੇਟਡ ਕੁਝ ਨਾ ਕੁਝ ਨਿਊਮੈਰੀਕਲ ਹੀ ਪੁੱਛੇ ਗਏ ਠੀਕ ਹੈ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਇਹਨਾਂ ਦੇ ਮੋਸਟ ਇੰਪੋਰਟੈਂਟ ਮੇਨ ਦੋ ਨਿਊਮੈਰੀਕਲ ਐਂਡ ਵਟ ਆਰ ਦ ਐਡਵਾਂਟੇਜਿਸ ਐਂਡ ਡਿਸਐਡਵਾਂਟੇਜਿਸ ਆਫ ਦਿਸ ਪੈਰਲਲ ਐਂਡ ਸੀਰੀਜ਼ ਕੰਬੀਨੇਸ਼ਨ ਠੀਕ ਹੈ ਸਭ ਤੋਂ ਪਹਿਲਾਂ ਤੁਸੀਂ ਇੱਥੋਂ ਤੱਕ ਨੋਟ ਡਾਊਨ ਕਰ ਲਓ ਠੀਕ ਹੈ ਜੀ ਵੀਡੀਓ ਪੌਜ਼ ਕਰਕੇ ਇੱਥੋਂ ਤੱਕ ਨੋਟ ਡਾਊਨ ਕਰੋ ਕੀਤਾ ਓਕੇ ਹੁਣ ਦੇਖੋ ਅੱਜ ਦਾ ਆਪਣਾ ਮੇਨ ਮੁੱਦਾ ਆ ਜਿਹੜਾ ਆਪਾਂ ਡੈਰੀਵੇਸ਼ਨ ਨਾਲ ਮੱਥਾ ਮਾਰਿਆ ਜਾਂ ਜਿਹੜੇ ਫਾਰਮੂਲੇ ਕੱਢੇ ਆ ਇਹਦਾ ਆਪਣੀ ਆਮ ਲਾਈਫ ਦੇ ਵਿੱਚ ਆਮ ਜ਼ਿੰਦਗੀ ਦੇ ਵਿੱਚ ਫਾਇਦਾ ਕੀ ਹੈ ਹੁਣ ਦੇਖੋ ਆ ਤਾਂ ਸੀ ਆਪਣਾ ਪੈਰਲਲ ਕੰਬੀਨੇਸ਼ਨ ਠੀਕ ਹੈ ਸੀਰੀਜ਼ ਕੰਬੀਨੇਸ਼ਨ ਯਾਦ ਹੈ ਨਾ ਸੀਰੀਜ਼ ਕੰਬੀਨੇਸ਼ਨ ਸੀਰੀਜ਼ ਕੰਬੀਨੇਸ਼ਨ ਦੇ ਵਿੱਚ ਇਦਾਂ ਕੁਝ ਹੁੰਦਾ ਸੀ R1 R2 ਐਂਡ R3 ਹਨਾ ਮਤਲਬ ਤਿੰਨੇ ਡਿਵਾਈਸਿਸ ਜੋ ਵੀ ਚੀਜ਼ ਹੈਗੀ ਆ ਉਹਨੂੰ ਆਪਾਂ ਇਕੱਠੀ ਲਗਾਈ ਇੱਕ ਬੈਟਰੀ ਲਗਾਈ ਸੀ ਆਹ ਤੁਸੀਂ ਨੋਟ ਡਾਊਨ ਨਹੀਂ ਕਰਨਾ ਆਹ ਸਿਰਫ ਸਮਝਣਾ ਪਹਿਲਾਂ ਠੀਕ ਹੈ ਇੱਕ ਆਪਾਂ ਬੈਟਰੀ ਲਗਾਈ ਜੀ ਉਸ ਤੋਂ ਬਾਅਦ ਇੱਕ ਕੀ ਲਗਾਈ ਕੀ ਤੋਂ ਬਾਅਦ ਆਪਾਂ ਇੱਕ ਐਮੀਟਰ ਲਗਾਤਾ ਠੀਕ ਹੈ ਠੀਕ ਹੈ ਇੱਥੋਂ ਤੱਕ ਓਕੇ ਹੁਣ ਦੇਖੋ ਇਸਨੇ ਕਰੰਟ ਛੱਡਣਾ ਠੀਕ ਹੈ ਅਲੱਗ ਅਲੱਗ ਇਹਦੀ ਵੋਲਟੇਜ ਹੋਗੀ V1 V2 V3 ਠੀਕ ਹੈ ਵੋਲਟਮੀਟਰ ਨਹੀਂ ਲਗਾ ਰਿਹਾ ਬਟ ਯੂ ਹੈਵ ਟੂ ਅੰਡਰਸਟੈਂਡ ਦੈਟ ਇਨ ਸੀਰੀਜ਼ ਕੰਬੀਨੇਸ਼ਨ ਕਿਹੜੀ ਚੀਜ਼ ਡਿਫਰੈਂਟ ਹੁੰਦੀ ਪੋਟੈਂਸ਼ੀਅਲ ਡਿਫਰੈਂਸ ਕਿਹੜੀ ਚੀਜ਼ ਸੇਮ ਹੁੰਦੀ ਆ ਕਰੰਟ ਪੈਰਲਲ ਕੰਬੀਨੇਸ਼ਨ ਦੇ ਵਿੱਚ ਦੇਖੋ ਪੈਰਲਲ ਕੰਬੀਨੇਸ਼ਨ ਦੇ ਵਿੱਚ ਪੋਟੈਂਸ਼ੀਅਲ ਡਿਫਰੈਂਸ ਸੇਮ ਐਂਡ ਕਰੰਟ ਵਿਲ ਬੀ ਡਿਫਰੈਂਟ ਇਹ ਤੁਹਾਨੂੰ ਚੰਗੀ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਫਿੱਟ ਹੋ ਜਾਣੀ ਚਾਹੀਦੀ ਗੱਲ ਇਹਦਾ ਜਿਹੜਾ ਫਾਰਮੂਲਾ ਨਿਕਲਿਆ ਸੀ ਆਪਣੇ ਕੋਲੇ ਕੀ ਨਿਕਲਿਆ ਸੀ 1 ਬਾਈ ਆਰ ਪੀ ਇਜ਼ ਇਕੁਅਲ ਟੂ 1 ਬਾਈ ਆਰ 1 ਪਲੱਸ 1 ਬਾਈ ਆਰ 2 ਪਲੱਸ 1 ਬਾਈ ਆ ਸਹੀ ਠੀਕ ਹੈ ਦੋਨਾਂ ਦੇ ਡਿਫਰੈਂਸ ਦੇਖੋ ਆ ਸਰਕਿਟ ਡਾਇਗ੍ਰਾਮ ਹੁੰਦੀ ਆ ਹੁੰਦੀ ਠੀਕ ਹੈ ਸੀਰੀਜ਼ ਕੰਬੀਨੇਸ਼ਨ ਦੇ ਵਿੱਚ V ਹੈ ਜਿਹੜਾ ਪੋਟੈਂਸ਼ੀਅਲ ਡਿਫਰੈਂਸ ਔਰ ਡਿਫਰੈਂਟ ਕਰੰਟ ਹੈ ਜਿਹੜਾ ਉਹ ਕੀ ਹੁੰਦਾ ਸੇਮ ਠੀਕ ਹੈ ਇਹਦੇ ਵਿੱਚ ਦੇਖਦੇ ਹੋ ਇਹਨੂੰ ਮੈਂ ਸ਼ਾਰਟਕਟ ਲਿਖ ਦਿੰਦਾ ਸ਼ਾਰਟਕਟ ਕਰ ਦਿੰਦਾ ਹਾਂ ਤੁਹਾਨੂੰ ਇਹਦੇ ਵਿੱਚ ਦੇਖੋ ਪੈਰਲਲ ਦੇ ਵਿੱਚ V ਹੈ ਜਿਹੜਾ ਉਹ ਕੀ ਹੁੰਦਾ ਸੇਮ ਤੇ ਆਈ ਕੀ ਚੀਜ਼ ਹੁੰਦੀ ਹੈ ਉਹ ਗਲਤ ਹੋ ਗਿਆ ਵੀ ਕੀ ਚੀਜ਼ ਹੁੰਦੀ ਹੈ ਵੀ ਚੀਜ਼ ਹੁੰਦੀ ਹੈ ਸੇਮ ਤੇ ਆਈ ਕੀ ਹੁੰਦਾ ਡਿਫਰੈਂਟ ਠੀਕ ਹੈ ਇੱਥੋਂ ਤੱਕ ਓਕੇ ਹੈ ਜੀ ਇਹਦੇ ਵਿੱਚ ਕਰੰਟ ਸੇਮ ਇਹਦੇ ਵਿੱਚ ਕਰੰਟ ਡਿਫਰੈਂਟ ਠੀਕ ਹੈ ਹੁਣ ਇੱਕ ਗੱਲ ਸੋਚੋ ਧਿਆਨ ਨਾਲ ਜਿਹੜੇ ਵੀ ਆਪਣੇ ਇਲੈਕਟ੍ਰੀਕਲ ਅਪਲਾਈਂਸਿਸ ਘਰ ਦੇ ਵਿੱਚ ਲੱਗੇ ਹੋਏ ਆ ਆਲ ਦ ਡੋਮੈਸਟਿਕ ਅਪਲਾਈਂਸਿਸ ਹੈਵ ਡਿਫਰੈਂਟ ਵੋਲਟੇਜ ਸੇਮ ਵੋਲਟੇਜ ਉਹ ਸੇਮ ਵੋਲਟੇਜ ਕਹਿੰਦੇ ਕਿ ਡਿਫਰੈਂਟ ਵੋਲਟੇਜ ਕਹਿੰਦੇ ਤਾਂ ਆਨਸਰ ਹੈ ਜੀ ਉਹ ਸੇਮ ਵੋਲਟੇਜ ਦੇ ਉੱਤੇ ਚੱਲਦੇ ਜਿੰਨੇ ਵੀ ਆਪਣੇ ਡਿਵਾਈਸਿਸ ਹੈਗੇ ਮੇਨ ਛੋਟੇ ਵਾਲੇ ਜਿਵੇਂ ਕਿ ਬੱਲਬ ਹੈ ਕੂਲਰ ਹੈ ਆਪਣਾ ਪੱਖਾ ਹੈ ਠੀਕ ਹੈ ਟਿਊਬ ਲਾਈਟ ਹੈ ਉਸ ਜਿਹੜੇ ਵੀ ਡਿਵਾਈਸਿਸ ਆਪਣੇ ਡਿਜ਼ਾਈਨ ਕੀਤੇ ਹੋਏ ਹੈ ਦੇ ਵਿਲ ਵਰਕ ਔਨ 220 volt 220 volt ਦਾ ਪੋਟੈਂਸ਼ੀਅਲ ਡਿਫਰੈਂਸ ਆਪਣੇ ਘਰ ਦੇ ਵਿੱਚ ਆਉਂਦਾ ਜਿਹੜੀਆਂ ਤਾਰਾਂ ਆਉਂਦੀਆਂ ਉਹ 220 volt ਦਾ ਪੋਟੈਂਸ਼ੀਅਲ ਡਿਫਰੈਂਸ ਕ੍ਰੀਏਟ ਕਰਦੀਆਂ ਇਹਦਾ ਮਤਲਬ ਹੈ ਕਿ ਆਪਣੇ ਘਰ ਦੇ ਵਿੱਚ ਇਹਨਾਂ ਦੋਨਾਂ 'ਚੋਂ ਕਿਹੜਾ ਕੰਬੀਨੇਸ਼ਨ ਲੱਗਿਆ ਹੋਊਗਾ ਸੀਰੀਜ਼ ਕੇ ਪੈਰਲਲ ਉਹ ਵਾਲਾ ਕੰਬੀਨੇਸ਼ਨ ਜਿਹਦੇ ਵਿੱਚ ਪੋਟੈਂਸ਼ੀਅਲ ਡਿਫਰੈਂਸ ਕੀ ਹੋਵੇ ਸੇਮ ਤਾਂ ਪੋਟੈਂਸ਼ੀਅਲ ਡਿਫਰੈਂਸ ਸੇਮ ਕਿਹਦੇ ਵਿੱਚ ਹੈਗਾ ਪੈਰਲਲ ਕੰਬੀਨੇਸ਼ਨ ਦੇ ਵਿੱਚ ਇਹਦਾ ਮਤਲਬ ਆਪਣੇ ਘਰ ਦੇ ਵਿੱਚ ਡੋਮੈਸਟਿਕ ਏਰੀਆ ਹੈ ਜਿਹਦਾ ਆਪਣਾ ਠੀਕ ਹੈ ਘਰ ਦੇ ਵਿੱਚ ਆਪਣੇ ਕਿਹੜਾ ਕੰਬੀਨੇਸ਼ਨ ਲੱਗਿਆ ਹੁੰਦਾ ਪੈਰਲਲ ਕੰਬੀਨੇਸ਼ਨ ਪਹਿਲੀ ਗੱਲ ਠੀਕ ਹੈ ਹੁਣ ਦੂਜੀ ਗੱਲ ਦੇਖੋ ਕਿ ਜਿੰਨੇ ਵੀ ਇਲੈਕਟ੍ਰਿਕ ਅਪਲਾਈਂਸ ਹੈ ਹੁਣ ਜਿਵੇਂ ਪੱਖਾ ਹੈ ਕੂਲਰ ਹੈ ਠੀਕ ਹੈ ਉਹਨਾਂ ਨੇ ਅਲੱਗ ਅਲੱਗ ਅਮਾਊਂਟ ਆਫ ਐਨਰਜੀ ਕੰਜ਼ਿਊਮ ਕਰਨੀ ਹੈ ਅਲੱਗ ਅਲੱਗ ਅਮਾਊਂਟ ਆਫ ਕਰੰਟ ਨੂੰ ਖਾਣਾ ਕਰੰਟ ਫਿਰ ਇਹਦਾ ਮਤਲਬ ਕੀ ਹੋਣਾ ਚਾਹੀਦਾ ਡਿਫਰੈਂਟ ਠੀਕ ਹੈ ਮਤਲਬ ਹਰ ਹਾਲਤ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਕਿਹੜਾ ਕੰਬੀਨੇਸ਼ਨ ਯੂਜ਼ ਹੋਊਗਾ ਪੈਰਲਲ ਕੰਬੀਨੇਸ਼ਨ ਨਾ ਕਿ ਸੀਰੀਜ਼ ਕੰਬੀਨੇਸ਼ਨ ਠੀਕ ਹੈ
आ तां गल समझ लगी कि क्यों पैरेलल कॉम्बिनेशन, क्योंकि पोटेंशियल डिफरेंस सेम हुंदा ते करंट दी अमाउंट डिफरेंट हुंदी फॉर द इलैक्ट्रिकल अप्लाइंसेस, फॉर द डिफरेंट इलैक्ट्रिकल अप्लाइंसेस, इस करके आ लगूगा अपने पैरेलल वाला। ठीक है, दूसरी मेन इंपॉर्टेंट गल देखो ध्यान नाल कि सपोज अपना सीरीज कॉम्बिनेशन लग्या होया करे, ठीक है, सपोज करके चलदे, वैसे नहीं हुंदा कि जे सीरीज कॉम्बिनेशन लग्या होया करे कि पहले बल्ब चो करंट पास कर रहा, दूजे च कर रहा, तीजे च कर रहा, वापस आ रहा, कि सपोज इतने सर्किट ब्रेक हो जाए, सर्किट ब्रेक हो जाए या तार टुट जाए, मान लो या एक बल्ब ही खराब हो गया, इसका मतलब कि जेड़ा भी करंट होगा वो अगे पास करना है। हुण जे अगे नहीं पास करना है तो मतलब कि अगले सारे डिवाइसिस क्या होंगे, रुक जाएंगे, बंद हो जाएंगे। पर की अपने घर के विच इदां हुंदा है कि कोई भी चीज जे सपोज रैंडमली खराब हो जाती है, कोई एक बल्ब बंद हो जाता तो सारे घर की लाइट चली जाती, नहीं इदां नहीं हुंदा। इसका मतलब कि अपने घर पैरेलल कॉम्बीनेशन ही लगे होंगे, जो कोई एक बल्ब भी खराब हो गया, सपोज ਇੱਥੋਂ ਮਤਲਬ ਤਾਰ ਟੁੱਟ ਗਈਆਂ, ਮਤਲਬ ਖਰਾਬ ਹੋ ਗਿਆ, ਇਹਦਾ ਮਤਲਬ ਕਿ ਕਰੰਟ ਕੋਲੇ ਬਾਕੀ ਦੋ ਰਸਤੇ ਹੈਗੇ ਆ, ਜਾਂ ਬਾਕੀ ਜਿੰਨੇ ਵੀ ਰਸਤੇ ਬਚੇ ਉਹ ਹੈਗੇ ਆ। ਸੋ ਦਾ ਕਰੰਟ ਕੈਨ ਟਰੈਵਲ ਈਜ਼ਲੀ ਥਰੂ ਦੈਟ ਸਰਕਿਟ ਔਰ ਦੈਟ ਡਿਵਾਈਸਿਸ, ਤਾਂ ਆਪਣੇ ਡਿਵਾਈਸਿਸ ਚੱਲਦੇ ਰਹਿਣਗੇ, ਬਾਕੀ ਉਹ ਖਰਾਬ ਨਹੀਂ ਹੋਣਗੇ। ਠੀਕ ਹੈ, ਸਰਕਿਟ ਆਪਣਾ ਕੰਪਲੀਟ ਹੀ ਰਹੂਗਾ ਇਨ ਪੈਰਲਲ ਕੰਬੀਨੇਸ਼ਨ। ਪਰ ਸੀਰੀਜ਼ ਦੀ ਜੇ ਗੱਲ ਕਰੀਏ ਤਾਂ ਸੀਰੀਜ਼ ਕੰਬੀਨੇਸ਼ਨ ਦੇ ਵਿੱਚ ਇੱਕ ਜੇ ਡਿਵਾਈਸ ਖਰਾਬ ਹੋ ਗਿਆ ਤਾਂ ਆਪਣਾ ਸਾਰਾ ਕੰਮ ਖਤਮ ਹੋ ਜਾਣਾ। ਠੀਕ ਹੈ, ਸੋ ਪਲੀਜ਼ ਆਹ ਡੈਰੀਵੇਸ਼ਨ ਕਰਨ ਤੋਂ ਬਾਅਦ ਇੱਕ ਹੈਡਿੰਗ ਲਗਾਉਣੀ ਹੈ ਤੁਸੀਂ, ਹੈਡਿੰਗ ਲਗਾਓ, ਆਹ ਚੀਜ਼ ਸਮਝ ਲੱਗੀ ਨਾ, ਹੈਡਿੰਗ ਕੀ ਲਗਾਉਣੀ ਹੈ ਤੁਸੀਂ ਕਿ ਐਡਵਾਂਟੇਜਿਸ ਆਫ, ਹੈਡਿੰਗ ਲਗਾਉਣੀ ਹੈ ਤੁਸੀਂ ਐਡਵਾਂਟੇਜਿਸ ਆਫ ਪੈਰਲਲ ਕੰਬੀਨੇਸ਼ਨ, ਐਡਵਾਂਟੇਜਿਸ ਆਫ ਪੈਰਲਲ ਕੰਬੀਨੇਸ਼ਨ ਓਵਰ ਸੀਰੀਜ਼ ਕੰਬੀਨੇਸ਼ਨ। ਠੀਕ ਹੈ, ਐਡਵਾਂਟੇਜਿਸ ਆਫ ਪੈਰਲਲ ਕੰਬੀਨੇਸ਼ਨ ਓਵਰ ਸੀਰੀਜ਼ ਕੰਬੀਨੇਸ਼ਨ, ਮਤਲਬ ਆਪਾਂ ਨੂੰ ਪੈਰਲਲ ਕੰਬੀਨੇਸ਼ਨ ਦਾ ਫਾਇਦਾ ਕੀ ਹੈ। ਠੀਕ ਹੈ, ਤਾਂ ਤੁਸੀਂ ਫਸਟ ਪੁਆਇੰਟ ਨੋਟ ਡਾਊਨ ਕਰੋ ਜੀ, ਫਸਟ ਪੁਆਇੰਟ ਨੋਟ ਡਾਊਨ ਕਰੋ, ਫਸਟ ਪੁਆਇੰਟ ਆਪਾਂ ਬੋਰਡ ਦੇ ਉੱਤੇ ਲਿਖ ਦਿੰਦੇ ਹਾਂ ਕਿ ਇਹਦਾ ਫਾਇਦਾ ਕੀ ਹੈ। ਫਸਟ ਪੁਆਇੰਟ ਹੈ ਜੀ ਆਪਣਾ, ਇਫ ਐਨੀ ਡਿਵਾਈਸ, ਐਨੀ ਡਿਵਾਈਸ ਜਾਂ ਡਿਵਾਈਸ ਦੀ ਥਾਂ ਤੇ ਆਪਾਂ ਕਹਿ ਸਕਦੇ ਹਾਂ ਆਪਾਂ ਕੋਈ ਵੀ ਰਜਿਸਟਰ ਫੇਲਡ ਟੂ ਵਰਕ, ਇਫ ਐਨੀ ਡਿਵਾਈਸ ਫੇਲਡ ਟੂ ਵਰਕ ਅਦਰ ਡਿਵਾਈਸਿਸ ਅਦਰ ਡਿਵਾਈਸਿਸ ਵਿਲ ਨਾਟ ਬੀ ਅਫੈਕਟਡ ਇਨ ਪੈਰਲਲ ਕੰਬੀਨੇਸ਼ਨ। ਬਾਕੀ ਜਿਹੜੇ ਡਿਵਾਈਸਿਸ ਹੈਗੇ ਉਹ ਇਫੈਕਟ ਨਹੀਂ ਹੋਣਗੇ ਇਨ ਪੈਰਲਲ ਕੰਬੀਨੇਸ਼ਨ, ਬਟ ਇਨ ਸੀਰੀਜ਼ ਇਫ ਵਨ ਡਿਵਾਈਸ ਫੇਲ ਟੂ ਵਰਕ, ਜੇ ਇੱਕ ਵੀ ਡਿਵਾਈਸ ਫੇਲ ਹੋ ਜਾਂਦਾ ਵਰਕ ਵਾਸਤੇ ਜਾਂ ਤਾਰ ਟੁੱਟ ਜਾਂਦੀ ਆਪਣੀ ਫੇਲ ਟੂ ਵਰਕ, ਦੈਨ ਅਦਰ ਡਿਵਾਈਸਿਸ ਆਲਸੋ ਸਟਾਪਸ ਵਰਕਿੰਗ, ਬਾਕੀ ਡਿਵਾਈਸ ਵੀ ਕੀ ਹੋ ਜਾਣਗੇ, ਰੁਕ ਜਾਣਗੇ, ਕੰਮ ਆਪਣਾ ਨਹੀਂ ਕਰਨਗੇ। ਫਸਟ ਪੁਆਇੰਟ ਤੁਸੀਂ ਨੋਟ ਡਾਊਨ ਕਰੋ। ਇਸ ਤੋਂ ਬਾਅਦ ਆਪਣਾ ਸੈਕਿੰਡ ਪੁਆਇੰਟ ਹੈ ਜੀ ਕਿ ਇਨ ਪੈਰਲਲ ਕੰਬੀਨੇਸ਼ਨ, ਜਿਹੜਾ ਆਪਣਾ ਪੈਰਲਲ ਕੰਬੀਨੇਸ਼ਨ ਹੈ, ਠੀਕ ਹੈ, ਉਹਦੇ ਵਿੱਚ ਕੀ ਹੁੰਦਾ, ਪੋਟੈਂਸ਼ੀਅਲ ਡਿਫਰੈਂਸ, ਪੋਟੈਂਸ਼ੀਅਲ ਡਿਫਰੈਂਸ ਜਿਹੜਾ ਵੀ ਹੈ ਆਪਣਾ, ਪੋਟੈਂਸ਼ੀਅਲ ਡਿਫਰੈਂਸ ਵਿਲ ਰਿਮੇਨ ਸੇਮ, ਬਟ ਦ ਵੈਲਿਊ ਆਫ ਕਰੰਟ ਵਿਲ ਬੀ ਡਿਫਰੈਂਟ, ਦ ਵੈਲਿਊ ਆਫ ਦ ਕਰੰਟ ਵਿਲ ਬੀ ਡਿਫਰੈਂਟ, ਦ ਵੈਲਿਊ ਆਫ ਕਰੰਟ ਕੀ ਹੋ ਜਾਂਦੀ ਹੈ, ਡਿਫਰੈਂਟ ਹੋ ਜਾਂਦੀ ਹੈ, ਐਂਡ ਹੈਂਸ ਈਚ ਡਿਵਾਈਸ ਕੈਨ ਕੰਜ਼ਿਊਮ ਕਰੰਟ ਅਕੋਰਡਿੰਗ ਟੂ ਦੇਅਰ ਰਿਕੁਆਇਰਮੈਂਟ, ਅਕੋਰਡਿੰਗ ਟੂ ਦੇਅਰ ਰਿਕੁਆਇਰਮੈਂਟ, ਮਤਲਬ ਕੀ ਹੈ ਸੈਕਿੰਡ ਪੁਆਇੰਟ ਦਾ,
कि कोई भी जो पैरेलल कॉम्बिनेशन की गल करिए पोटेंशियल डिफरेंस की होगा सेम बट द करंट विल बी डिफरेंट, करंट की वैल्यू डिफरेंट होगी। इस करके क्या होगा, ईच डिवाइस कैन कंज्यूम करंट अकॉर्डिंग टू इट्स रिक्वायरमेंट, मतलब जिन्ने भी डिवाइसिस होंगे करंट की जो वैल्यू है करंट की जो अमाउंट है अपने अकॉर्डिंग कंज्यूम कर सकते हैं। ठीक है, इतों तक तुम नोट डाउन करो, दीज आर द टू मेन पॉइंट्स। ठीक है, आ अपने मेन पॉइंट है जी एडवांटेजेस। ठीक है, इन पॉज करो तो लिखो। ठीक है, आ चीज हम तो समझ लग गई होगी, दिमाग च बह गई होगी कि अपने घर के पैरेलल कॉम्बीनेशन क्यों यूज हो जाए। ठीक है, ओके, मतलब आपको घर के पैरेलल कॉम्बीनेशन का फायदा है। ओके जी, तो दूजी गल आ है कि जो भी आप चैप्टर करिए इलैक्ट्रिसिटी वाला इन्हें एक भी चीज एह जी नहीं हैगी जी अपनी डेली लाइफ के कम ना आती हो। ठीक है, आती है मित्रों, पक्की गल है, तुम दस दिना नोट डाउन किया। ठीक है, हम आप करते हैं जी इन्हों के दो नुमेरिकल, सिर्फ दो नुमेरिकल ही कराऊंगा, सिंपल सिंपल गिनती दे, बट वो इंपॉर्टेंट है, तुम्हें इन्हों का सनैरियो होर बरीकी समझ लूंगा। ठीक है, सब तो पहले तुम नोट डाउन किया जी। ओके, हम ध्यान न सुननी गल, बड़े ध्यान नुमेरिकल रिलेटिड, क्योंकि आ बेस है तुम्हारा, कोई हार्ड नुमेरिकल नहीं कराऊंगा, बिल्कुल बेसिक बेसिक नुमेरिकल कराने जी। देखो, सीरीज कॉम्बीनेशन द पैरेलल, पहला तुसी ए नुमेरिकल्स नू देखना है, उस तो बाद मैं तुम्हें कहूंगा कि उस तो बाद तुम्हें दसूंगा किवें तुसी इनू नोट डाउन करना। ठीक है, पहला स्टेटमेंट नोट डाउन करते हैं जी इस नुमेरिकल की। ठीक है, उस तो बाद इनू दो पार्ट दे विच स्प्लिट करेंगे, सो प्लीज राइट डाउन दिस स्टेटमेंट, नीचे आ रही होगी तुहाडे, कि देयर आर थ्री रेजिस्टर्स ऑफ रेजिस्टेंस 1, 2, and 3 ohm respectively. They are connected in series and then connected in parallel. Find out the total resistance in series combination and the parallel combination. ठीक है, statement आ गई, फिर ना statement को ध्यान में समझ लो कि आपने कहा तीन resistor लग रहे हैं R1, R2 and R3. एक तो resistance एक का जी, इन्दी 2 ohm है, इन्दी 3 ohm है. ठीक है, वो ही अपने को resistor आ गया है पैरेलल कॉम्बिनेशन चलाए बाद च। ठीक है, 1 ohm, 2 ohm ते 3 ohm, ते ohm की चीज है, इट इज द एसआई यूनिट ऑफ रेजिस्टेंस। ठीक है, इत्थे तक देखो ध्यान नाल, तीन रेजिस्टर लगाए, एक सीरीज कॉम्बिनेशन दे विच, एक पैरेलल कॉम्बिनेशन दे विच। इस क्वेश्चन का तुसी आंसर इदां ही लिखना, सीरीज पैरेलल लिख के। ठीक है, आंसर तुसी इदां ही लिखना, एक लाइन लगानी, एक पासे सीरीज, एक पासे पैरेलल, R1 R2 R3 दी वैल्यूज लिखनी। ठीक है, हुण तुहानू पता है टोटल रेजिस्टेंस है जी, टोटल रेजिस्टेंस इन सीरीज, टोटल रेजिस्टेंस इन सीरीज दा फार्मूला दे रहा है की करना, डायरेक्ट ऐड करना R1 + R2 + R3। ठीक है, ते टोटल रेजिस्टेंस इन पैरेलल दा देखो, टोटल रेजिस्टेंस इन पैरेलल की सी 1/RP = 1/R1 + 1/R2 + 1/R3। कई बारी स्टेटमेंट इदां दी भी आ जांदी हुंदी है फॉर डेरिवेशन ओनली, कि प्रूव दैट, इस नूं देख लो बस, कि प्रूव दैट, कई बारी आ जांदी हुंदी है, आपां तुहानूं नाल नाल कर दसदे रहांगे, कि प्रूव दैट द टोटल रेजिस्टेंस इन पैरेलल कॉम्बिनेशन, ठीक है, इट्स रेसिप्रोकल, उहदा की होएगा, रेसिप्रोकल इज इक्वल टू द सम ऑफ रेसिप्रोकल ऑफ इंडिविजुअल रेजिस्टेंस। कई दिमाग तो उत्ते लंघे आना, मोटी मोटी गल की है कि जी टोटल रेजिस्टेंस इन पैरेलल कॉम्बीनेशन का रेसिप्रोकल है जरा, इट इज ऑलवेज इक्वल टू सम ऑफ, सम ना मतलब की करना, जोड़ करना, प्लस करना, ऐड करना, सम ऑफ जेडे भी इंडिविजुअल रजिस्टर है R1 R2 R3 उन्होंने रेसिप्रोकल करो, तो उन्होंने सम करो, जो सम करा तो टोटल रजिस्टेंस इन पैरेलल कॉम्बीनेशन का रेसिप्रोकल आऊगा। ठीक है, उन्होंने ध्यान ना देखो, टोटल रेजिस्टेंस इन सीरीज दे विच आ फार्मूला, पैरेलल च आ फार्मूला, फार्मूले चंगी तरह दिमाग दे विच बिठा लो। ओके, हुण सिद्धी जी गल है कि टोटल रेजिस्टेंस इन सीरीज दा आंसर क्या होगा, 1 + 2 + 3 इट इज इक्वल टू 6 ohm, कोई दिक्कत नहीं, कोई चक्कर नहीं। आफ्टर दैट हुण पैरेलल कॉम्बिनेशन की गल करते हैं, तो 1/1 + 1/2 + 1/3 इत्थों तक ठीक है, 1/2 + 1/3 + 1/1 इन दा एलसीएम कितना होगा, हाँ जी मेरे भैनों के भरावो, एलसीएम देखो कि एलसीएम 2 3 आ गया जी 6,
नहीं दिमाग दे विच चल रहा था चलो इतने कर देने सौखा हो जाए ठीक है। सिक्स आ गया जी इतने की होगा सिक्स इतने की होगा देखो थ्री इतने कितना होगा टू तो सिक्स प्लस थ्री प्लस टू कितना आंसर आ गया जी इलेवन बाय सिक्स इधर की है वन बाय आर पी। जो भी थोड़े को न्यूमेरिकल आवे इदा का सीरीज कॉम्बीनेशन एंड पैरेलल कॉम्बीनेशन का हमेशा तुसी रेजिस्टेंस की वैल्यू बढ़नी है ना कि वन बाय रेजिस्टेंस जिवें इत्थे आर एस है डायरेक्ट वैल्यू आर दे दित्ती ओवें देखो आ है वन बाय आर पी इन्ना मतलब कि अपन वैल्यू कहती चाहिए रेजिस्टेंस की इट मीनस आर पी की टोटल रेजिस्टेंस इन पैरेलल इनका रेसिप्रोकल किया मतलब इनका भी रेसिप्रोकल करेंगे इट इज बिकम सिक्स बाय इलेवन ओम इतों तक ठीक है। आ तो न्यूमेरिकल वाली गल मोटी मोटी ठीक है आ तो न्यूमेरिकल वाली गल की न्यूमेरिकल आप सॉल्व किया कुछ वैल्यूज फाइंड आउट किए पर तुसी बिल्कुल ध्यान बरीकी एक गल ऑब्जर्व करो तीन रजिस्टर तिना की वैल्यू सेम पर जो अपन सीरीज किया या पैरेलल दे विच किया दोनों का आंसर डिफरेंट आ गया ठीक है आंसर डिफरेंट आया बस आई चीज मैं तुम्हें समझाने कि जो भी आप सीरीज कॉम्बीनेशन या पैरेलल कॉम्बीनेशन की गल करांगे तो आंसर है जिहड़ा वह डिफरेंट आएगा हमेशा ठीक है आंसर हमेशा डिफरेंट आऊगा 99.9999% जिहड़े न्यूमेरिकल है उन्हां दा आंसर हमेशा डिफरेंट आऊगा जदों आपां सीरीज ते पैरेलल दे विच फाइंड आउट करांगे सीरीज पैरेलल दे विच कंबाइन करांगे हुण मेन चीज समझण दे विच ठीक है। आ चीज तां समझ लग गई कि आंसर डिफरेंट आंदे एक होर चीज देखो जदों आपां वैल्यू फाइंड आउट कीती इन सीरीज दे विच आंसर किन्ना आया 6 अच्छा अज वी 6 दी वैल्यू है ए 1 2 3 तो ज्यादा है ठीक है 6 दी वैल्यू की है 1 2 3 तो ज्यादा पहला तुसीं की करना स्टेटमेंट लिख ली सी उस तो बाद इन्होंने आंसर इतों तक लिख लेने आपकी नोटबुक से इतों तक पहले लिख लेना आफ्टर दैट की देखो पहला देखो आफ्टर दैट की होगा आ जी 6 वैल्यू है 1 2 3 तो ज्यादा है ठीक है मतलब आ जी रेजिस्टेंस की वैल्यू है इट इज द मैक्सिमम वैल्यू आ रही है मैक्सिमम का मतलब की है कि आ जी वैल्यू है ये 1 तो भी वड्डी 2 तो भी वड्डी ते 3 तो भी वड्डी मतलब की है कहंदा कि जेडे भी अपने इंडिविजुअल रेजिस्टर हैगे है ਉਹਨਾਂ ਦੀ ਵੈਲਿਊ ਹੈ ਜਿਹੜੀ ਕੱਲੇ ਕੱਲੇ ਦੀ 1 2 3 ਤੇ ਅੰਦੀ ਵੈਲਿਊ ਕਿੰਨੀ ਹੈ ਜੀ 6 ਆ ਜਿਹੜੀ 6 ਵੈਲਿਊ ਹੈ 1 ਤੋਂ ਵੀ ਵੱਡਾ ਹੈ 2 ਤੋਂ ਵੀ ਵੱਡਾ ਤੇ 3 ਤੋਂ ਵੀ ਵੱਡਾ ਠੀਕ ਹੈ ਤਾਂ ਆਪਣੇ ਕੋਲੇ ਜਦੋਂ ਵੀ ਸੀਰੀਜ਼ ਕੰਬੀਨੇਸ਼ਨ ਦੀ ਗੱਲ ਕਰਾਂਗੇ ਤਾਂ ਆਨਸਰ ਵਿਲ ਬੀ ਮੈਕਸਿਮਮ ਮੈਕਸਿਮਮ ਦਾ ਮੈਕਸਿਮਮ ਕਿੰਨੀ ਰੈਜ਼ਿਸਟਰ ਆਉਗੀ ਕਿਵੇਂ ਪਤਾ ਲੱਗੂਗਾ ਕਿ ਸਾਰਿਆਂ ਨੂੰ ਕੀ ਕਰੋ ਸੀਰੀਜ਼ ਵਿੱਚ ਕਰ ਦਿਓ ਹੁਣ ਇੱਧਰ ਵੇਖੋ ਜੀ ਇੱਧਰ ਵੇਖੋ ਪੈਰਲਲ ਆਪਣਾ ਪੈਰਲਲ ਕੰਬੀਨੇਸ਼ਨ ਦਾ ਆਨਸਰ ਕਿੰਨਾ ਆਇਆ ਸੀ 6 ਬਾਈ 11 ਹੁਣ 6 ਬਾਈ 11 ਜਿਹੜੀ ਰੇਸ਼ੋ ਹੈ ਆ ਜਿਹੜੀ ਆਪਣੇ ਕੋਲੇ ਫ੍ਰੈਕਸ਼ਨਲ ਵੈਲਿਊ ਹੈ ਇਹ ਕੀ ਗ੍ਰੇਟਰ ਦੈਨ 1 ਹੈ ਲੈਸ ਦੈਨ 1 ਹੈ ਕਿ ਕੀ ਹੈ ਦੇਖੋ ਧਿਆਨ ਨਾਲ 6 ਬਾਈ 11 ਨਿਊਮੀਰੇਟਰ ਕੀ ਹੈ ਛੋਟਾ ਤੇ ਡਿਨੋਮੀਨੇਟਰ ਕੀ ਹੈ ਵੱਡਾ ਐਂਡ ਇਥੋਂ ਕੀ ਪਤਾ ਲੱਗਦਾ ਕਿ ਆ ਜਿਹੜੀ ਫ੍ਰੈਕਸ਼ਨਲ ਵੈਲਿਊ ਹੈ ਕੀ ਹੈ ਲੈਸ ਦੈਨ 1 ਮਤਲਬ 1 ਤੋਂ ਵੀ ਘੱਟ ਹੈ 0 ਪੁਆਇੰਟ ਸਮਥਿੰਗ ਹੈ ਹਨਾ ਹੁਣ ਇਹਦਾ ਮਤਲਬ ਦੇਖੋ ਇਟ ਇਜ਼ ਵੈਲਿਊ ਲੈਸ ਦੈਨ 1 ਇਹਦਾ ਮਤਲਬ ਕਿ ਜਿਹੜਾ ਆਨਸਰ ਆਇਆ ਆਪਣਾ ਉਹ 1 ਤੋਂ ਵੀ ਛੋਟਾ ਹੈ 2 ਤੋਂ ਵੀ ਛੋਟਾ ਤੇ 3 ਤੋਂ ਤਾਂ ਵੈਸੇ ਹੀ ਛੋਟਾ ਹੈ ਠੀਕ ਹੈ 3 ਤੋਂ ਵੀ 2 ਤੋਂ ਵੀ 1 ਤੋਂ ਵੀ ਛੋਟਾ ਹੈ ਇਹਦਾ ਮਤਲਬ ਕੀ ਹੈ ਕਿ ਜਦੋਂ ਵੀ ਤੁਸੀਂ ਮਿਨੀਮਮ ਵੈਲਿਊ ਫਾਈਂਡ ਆਊਟ ਕਰਨੀ ਹੈ ਮਿਨੀਮਮ ਵੈਲਿਊ ਆਫ ਰੈਜ਼ਿਸਟੈਂਸ ਜਦੋਂ ਮਿਨੀਮਮ ਵੈਲਿਊ ਆਫ ਰੈਜ਼ਿਸਟੈਂਸ ਫਾਈਂਡ ਆਊਟ ਕਰਨੀ ਹੈ ਤਾਂ ਕਿਹੜਾ ਕੰਬੀਨੇਸ਼ਨ ਲਗਾ ਦਿਓ ਜੀ ਪੈਰਲਲ ਠੀਕ ਹੈ ਤੇ ਜੇ ਮੈਕਸਿਮਮ ਵੈਲਿਊ ਫਾਈਂਡ ਆਊਟ ਕਰਨੀ ਹੈ ਆਫ ਰੈਜ਼ਿਸਟੈਂਸ ਕਿਹੜੀ ਰੈਜ਼ਿਸਟੈਂਸ ਟੋਟਲ ਰੈਜ਼ਿਸਟੈਂਸ ਟੋਟਲ ਰੈਜ਼ਿਸਟੈਂਸ ਦੀ ਇੱਥੇ ਗੱਲ ਹੋ ਜਾਂਦੀ ਹੈ ਇਕੁਇਵਲੈਂਟ ਰੈਜ਼ਿਸਟੈਂਸ ਦੀ ਗੱਲ ਹੋ ਜਾਂਦੀ ਹੈ ਤਾਂ ਕਿਹੜਾ ਕੰਬੀਨੇਸ਼ਨ ਯੂਜ਼ ਕਰ ਦੋ ਜੀ ਸੀਰੀਜ਼ ਬਸ ਆਹੀ ਚੀਜ਼ ਸਮਝਾਣੀ ਸੀ ਆਪਾਂ ਇਹਨੂੰ ਫਿਰ ਦੇਖ ਲਓ ਕਿ ਜਦੋਂ ਟੋਟਲ ਰੈਜ਼ਿਸਟੈਂਸ ਆਪਾਂ ਫਾਈਂਡ ਆਊਟ ਕਰ ਲਈ ਨੇ ਸੀਰੀਜ਼ ਔਰ ਇਨ ਪੈਰਲਲ ਤਾਂ ਜੇ ਆਪਾਂ ਨੂੰ ਫਾਈਂਡ ਆਊਟ ਕਰਨ ਨੂੰ ਕਹਿ ਦਿੰਦੇ ਕਿ ਫਾਈਂਡ ਆਊਟ ਦਾ ਮੈਕਸਿਮਮ ਵੈਲਿਊ ਆਫ ਦ ਰੈਜ਼ਿਸਟੈਂਸ ਕਿ ਫਾਈਂਡ ਆਊਟ ਦਾ ਮੈਕਸਿਮਮ ਵੈਲਿਊ ਆਫ ਦ ਕੰਬੀਨੇਸ਼ਨ ਤਾਂ ਸੀਰੀਜ਼ ਤੇ ਜੇ ਕਹਿ ਦਿੰਦੇ ਕਿ ਮਿਨੀਮਮ ਵੈਲਿਊ ਆਫ ਦ ਕੰਬੀਨੇਸ਼ਨ ਤਾਂ ਆਪਣਾ ਆਨਸਰ ਪੈਰਲਲ ਹੱਲੇ ਇਹ ਬਹੁਤ ਛੋਟੇ ਤੇ ਰੱਦੀ ਸਵਾਲ ਹੈ ਬਹੁਤ ਰੱਦੀ ਸਵਾਲ ਹੈ ਇੱਥੋਂ ਬਹੁਤ ਤਗੜੇ ਤਗੜੇ ਬਾਬੇ ਬਏ ਹੋਏ ਆ ਜਿਹੜੇ ਕਿ ਸ਼ਾਇਦ ਹੋ ਸਕਦਾ ਉਹਨਾਂ ਦੇ ਕੁਐਸਚਨ ਨਿਊਮੈਰੀਕਲ ਪੇਪਰ ਦੇ ਵਿੱਚ ਆਉਣ ਇਹ ਪਹਿਲਾਂ ਤੁਹਾਡਾ ਬੇਸ ਬਣ ਰਿਹਾ ਜੀ ਇਹਨੂੰ ਚੰਗੀ ਤਰ੍ਹਾਂ ਸਮਝ ਲਓ ਪੱਲੇ ਬਾਲੋ ਠੀਕ ਹੈ ਸੀਰੀਜ਼ ਦਾ ਮਤਲਬ ਕੀ ਹੁੰਦਾ ਹੈ ਸਰਕਿਟ ਡਾਇਗਰਾਮ ਉਹਨਾਂ ਦੀ ਡੈਰੀਵੇਸ਼ਨ ਤੇ ਉਹਨਾਂ ਦਾ ਫਾਰਮੂਲਾ ਉਵੇਂ ਹੀ ਸਿਮਿਲਰਲੀ ਪੈਰਲਲ ਦਾ
ठीक है। तो सीरीज कॉम्बिनेशन आप कदों यूज करते हैं, जो आप टोटल वैल्यू ऑफ रेजिस्टेंस फाइंड आउट करनी हो, वैल्यू आनी चाहिए मैक्सिमम मिनिमम, ठीक है। तो सीरीज पैरलल का मेन डिफरेंस, दो एडवांटेजेस की है पैरलल कॉम्बिनेशन के, आप ऑलरेडी लिख चुके हैं अपनी नोटबुक के ऊपर, ठीक है जी। बस अज का लैक्चर इन्ना ही सी, बहुत ज्यादा टाइम लै चुके हैं आप, आई नो अज का लैक्चर थोड़ा लंबा सी ता कि तुहाडा बेस चंगी तरह बने। नैक्सट जिहड़ा लैक्चर होगा उस दे विच न्यूमेरिकल्स मेन आप पहला टारगेट करांगे ऑफ दिस टॉपिक सीरीज एंड पैरलल कॉम्बीनेशन, ठीक है जी। रेजिस्टेंस इन सीरीज एंड पैरलल कॉम्बीनेशन चंगी तरह तुसी पढ़ना एक बारी, नेक्स्ट लैक्चर फिर तुहानू तां ही समझ आऊगा जो तक तुहानू आ गल दी क्लैरिफिकेशन होनी है कि सीरीज कॉम्बीनेशन कदों लगाना ते पैरलल कदों लगाना, ठीक है जी। उदों तक तुसी पढ़ो, नोट्स प्रिपेयर करो, स्टे फिट स्टे हैल्दी, कीप स्टडिंग एंड सबसक्राइब टू दिस चैनल। मेरे मित्रों, मेरे वीरों, मेरी भैनों, इस चैनल नू शेयर करो, क्योंकि ये मैं चैनल तुहाडे वास्ते ही बनाया, पंजाबी मेन अपनी मदर टंग दे विच, हो सकता हिंदी दे विच ही बनांदा, मेरे कोल होर कुछ वीडियोज हिंदी दे विच भी हैगियां, बट आई प्रैफर कि तुहानू पंजाबी दे विच चंगी तरह समझ लगे, जिहड़े तुहाडे कजन भैन भरा ते होर दोस्त मित्र आ उन्हां दे विच इस वीडियो नू, इन्हां वीडियोज नू प्लीज़ शेयर करो, तां कि अपने जिहड़े हुण हालात है देश दे, वो तो मैं कला नहीं बदल सकता, तुसी नहीं बदल सकते, बस एक ही रस्ता आंदा, बैठो आराम नाल करे, बाहर ना जाओ, करे बैठ के आराम नाल पढ़ो ते फ्यूचर नू सिक्योर करो, ओके। अंटिल बस इन्ना ही सी अज दा काम, अंटिल तुसी अपना पढ़ो, तैयारी करो, एंड बाय, शब्बा खैर।